It's your body, holy baba. ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ ਬੋਲੀ ਹੌਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਜੀ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ ਅੱਜ ਆਪਾਂ ਗੱਲ ਕਰਾਂਗੇ ਕਿ ਸਰਦੀ ਜ਼ੁਕਾਮ ਤੇ ਖੰਘ ਦਾ ਘਰੇਲੂ ਇਲਾਜ ਕੀ ਆ। ਇਸ ਤੋਂ ਬਿਨਾਂ ਦੋਸਤੋ ਆਪਾਂ ਇਹ ਵੀ ਗੱਲ ਕਰਾਂਗੇ ਕਿ ਨੱਕ ਦੀ ਐਲਰਜੀ ਅੱਜਕੱਲ ਬਹੁਤ ਜ਼ਿਆਦਾ ਲੋਕਾਂ ਨੂੰ ਹੋ ਰਹੀ ਆ। ਉਹ ਥੋੜੀ ਜਿਹੀ ਧੂੜ ਮਿੱਟੀ ਵਿੱਚ ਖੜ ਜਾਂਦੇ ਤਾਂ ਉਹਨਾਂ ਨੂੰ ਛਿੱਕਾਂ ਆਉਣ ਲੱਗ ਪੈਂਦੀਆਂ ਜਾਂ ਖੰਘ ਲੱਗ ਜਾਂਦੀ ਆ ਤੇ ਮੌਸਮ ਬਦਲਣ ਤੇ ਵੀ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਆ ਇਸ ਤਰ੍ਹਾਂ ਦੀ ਐਲਰਜੀ ਦੀ ਆਪਾਂ ਉਹਦਾ ਵੀ ਘਰੇਲੂ ਇਲਾਜ ਦੱਸਾਂਗੇ। ਸੋ ਦੋਸਤੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ ਤੇ ਜੇਕਰ ਦੋਸਤੋ ਤੁਸੀਂ ਆਪਣਾ ਚੈਨਲ ਬੋਲੀ ਹੌਲੀ ਬਾਬਾ ਅਜੇ ਤੱਕ ਵੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਸੋ ਦੋਸਤੋ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਤੁਹਾਨੂੰ ਨੱਕ ਦੀ ਐਲਰਜੀ ਹੈ, ਮਤਲਬ ਕਿ ਧੂੜ ਮਿੱਟੀ ਵਿੱਚ ਖੜਨ ਤੇ ਤੁਹਾਨੂੰ ਛਿੱਕਾਂ ਆਉਣ ਲੱਗ ਪੈਂਦੀਆਂ ਜਾਂ ਜ਼ੁਕਾਮ ਲੱਗ ਜਾਂਦਾ ਜਾਂ ਖੰਘ ਆਉਣ ਲੱਗ ਪੈਂਦੀ ਆ ਤਾਂ ਉਸ ਦਾ ਘਰੇਲੂ ਇਲਾਜ ਕੀ ਆ। ਦੋਸਤੋ ਇਲਾਜ ਬਹੁਤ ਹੀ ਸਿੰਪਲ ਆ, ਪਰ ਜੇਕਰ ਤੁਸੀਂ ਇਸ ਨੂੰ ਰੈਗੂਲਰ ਕਰਦੇ ਹੋ ਤਾਂ ਤੁਸੀਂ ਨੱਕ ਦੀ ਐਲਰਜੀ ਤੋਂ ਛੁਟਕਾਰਾ ਪਾ ਸਕਦੇ ਹੋ। ਦੋਸਤੋ ਕਰਨਾ ਕੀ ਹੈ ਕਿ ਦੇਸੀ ਗਾਂ ਦੇ ਘਿਓ ਦੀਆਂ 2-2 ਬੂੰਦਾਂ ਆਪਣੇ ਨੱਕ ਦੇ ਦੋਨੇ ਪਾਸੇ ਪਾ ਲਓ। ਘਿਓ ਨੂੰ ਤੁਸੀਂ ਥੋੜਾ ਜਿਹਾ ਪਿਘਲਾ ਲਓ, ਕੋਸਾ ਜਿਹਾ ਕਰਕੇ ਉਸ ਨੂੰ ਕਿਸੇ ਡ੍ਰੌਪਰ ਨਾਲ ਆਪਣੇ ਨੱਕ ਦੇ ਦੋਨੇ ਪਾਸੇ ਪਾ ਲਓ, ਮਤਲਬ ਕਿ ਦੋਨਾਂ ਨਾਸਾਂ ਵਿੱਚ 2-2 ਬੂੰਦਾਂ ਪਾਉਣੀਆਂ। ਤੇ ਦੋਸਤੋ ਇਹ ਤੁਸੀਂ ਨਿਰਣੇ ਕਾਲਜੇ ਪਾਉਣੀਆਂ ਬਿਨਾਂ ਕੁਝ ਖਾਦੇ ਪੀਤੇ ਸੁਬਾਹ। ਤੇ ਦੋਸਤੋ ਇਹ ਘਿਓ ਨੱਕ ਦੇ ਵਿੱਚ ਪਾਉਣ ਤੋਂ ਬਾਅਦ ਲਗਭਗ ਘੰਟਾ ਜਾਂ ਅੱਧਾ ਘੰਟਾ ਤੁਸੀਂ ਕੁਝ ਖਾਓ ਪੀਓ ਨਾ ਹੀ ਪਾਣੀ ਪੀਣਾ। ਤੇ ਦੋਸਤੋ ਇਸ ਨਾਲ ਤੁਹਾਨੂੰ ਬਹੁਤ ਹੀ ਜਲਦੀ ਆਰਾਮ ਮਿਲੂਗਾ। ਤੇ ਦੋਸਤੋ ਜੇਕਰ ਤੁਹਾਨੂੰ ਘਿਓ ਖਰੀਦਣ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਮਤਲਬ ਕਿ ਦੇਸੀ ਗਾਵਾਂ ਦਾ ਘਿਓ ਅੱਜ ਕੱਲ੍ਹ ਬਹੁਤ ਘੱਟ ਮਿਲਦਾ ਮਾਰਕੀਟ ਦੇ ਵਿੱਚ ਕਿਉਂਕਿ ਲੋਕ ਦੇਸੀ ਗਾਵਾਂ ਹੁਣ ਰੱਖਣੋਂ ਹਟ ਗਿਆ, ਤੇ ਮੈਂ ਇਸ ਪ੍ਰੋਬਲਮ ਨੂੰ ਸੋਲਵ ਕਰਦੇ ਹੋਏ ਤੁਹਾਨੂੰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਦੇਸੀ ਘਿਓ ਜਿੱਥੋਂ ਤੁਸੀਂ ਖਰੀਦ ਸਕਦੇ ਹੋ ਉਸ ਦਾ ਲਿੰਕ ਦਿੱਤਾ। ਤੁਸੀਂ ਉਸ ਲਿੰਕ ਤੇ ਕਲਿੱਕ ਕਰਕੇ ਆਰਡਰ ਕਰ ਸਕਦੇ ਹੋ ਤੇ 1 ਜਾਂ 2 ਦਿਨਾਂ ਵਿੱਚ ਤੁਹਾਡੇ ਘਰ ਤੱਕ ਘਿਓ ਪਹੁੰਚ ਜਾਊਗਾ। ਇਸ ਤੋਂ ਬਾਅਦ ਤੁਸੀਂ ਆਪਣਾ ਇਲਾਜ ਸ਼ੁਰੂ ਕਰ ਸਕਦੇ ਹੋ। ਦੋਸਤੋ ਹੁਣ ਆਪਾਂ ਸਰਦੀ ਜ਼ੁਕਾਮ ਤੇ ਖੰਘ ਦੇ ਇਲਾਜ ਨੰਬਰ 2 ਦੀ ਗੱਲ ਕਰਦੇ ਹਾਂ। ਦੋਸਤੋ ਸਾਡੇ ਘਰ ਦੀ ਰਸੋਈ ਵਿੱਚ ਸਰਦੀ ਜ਼ੁਕਾਮ ਤੇ ਖੰਘ ਦੀ ਸਭ ਤੋਂ ਵੱਡੀ ਦਵਾਈ ਮੌਜੂਦ ਆ, ਪਰ ਸਾਨੂੰ ਉਸ ਬਾਰੇ ਪਤਾ ਨਹੀਂ ਹੁੰਦਾ। ਸੋ ਦੋਸਤੋ ਮੈਂ ਉਸ ਦਵਾਈ ਦਾ ਨਾਮ ਤੁਹਾਨੂੰ ਦੱਸ ਦੇਣਾ, ਉਹ ਹੈ ਅਦਰਕ। ਦੋਸਤੋ ਅਦਰਕ ਦਾ ਰਸ ਕੱਢ ਲਓ ਤੇ ਉਸ ਨੂੰ ਥੋੜਾ ਜਿਹਾ ਗਰਮ ਕਰ ਲਓ ਤੇ ਇਸ ਵਿੱਚ ਸ਼ਹਿਦ ਮਿਲਾ ਦਿਓ। ਦੋਸਤੋ ਦੋਨਾਂ ਦੀ ਡੋਜ਼ ਆ ਜਿਹੜੀ ਬਣੂਗੀ ਅਦਰਕ ਦਾ ਰਸ ਤੇ ਸ਼ਹਿਦ, ਜਦੋਂ ਉਸ ਦਾ 1 ਚਮਚ ਬਣ ਜਾਵੇ ਤਾਂ ਉਸ ਨੂੰ ਪੀ ਲਓ। ਇਸ ਨਾਲ ਤੁਹਾਨੂੰ ਸਰਦੀ ਜ਼ੁਕਾਮ ਖੰਘ ਤੋਂ ਬਹੁਤ ਹੀ ਵਧੀਆ ਆਰਾਮ ਮਿਲੂਗਾ। ਪਰ ਇੱਥੇ ਇੱਕ ਗੱਲ ਦੋਸਤੋ ਜ਼ਰੂਰ ਨੋਟ ਕਰਿਓ ਕਿ ਸ਼ਹਿਦ ਨੂੰ ਕਦੇ ਵੀ ਗਰਮ ਨਹੀਂ ਕਰਨਾ, ਸਿਰਫ ਅਦਰਕ ਦੇ ਰਸ ਨੂੰ ਗਰਮ ਕਰਕੇ ਪੀਣਾ। ਦੋਸਤੋ ਤੁਸੀਂ ਇਸ ਨੂੰ ਦਿਨ ਵਿੱਚ 3 ਟਾਈਮ ਲੈ ਸਕਦੇ ਹੋ, ਸਵੇਰ ਨਿਰਣੇ ਕਾਲਜੇ, ਫਿਰ ਦੁਪਹਿਰ ਤੇ ਇਸ ਤੋਂ ਬਾਅਦ ਰਾਤ ਨੂੰ ਪੈਣ ਲੱਗੇ। ਇਸ ਨਾਲ ਤੁਹਾਨੂੰ ਸਰਦੀ ਜ਼ੁਕਾਮ ਖੰਘ ਤੋਂ ਆਰਾਮ ਮਿਲੂਗਾ। ਨੰਬਰ 3 ਤੇ ਸਰਦੀ ਜ਼ੁਕਾਮ ਖੰਘ ਦਾ ਇਲਾਜ ਕੀ ਆ ਕਿ ਤੁਸੀਂ ਅਦਰਕ ਦਾ ਰਸ, ਤੁਲਸੀ ਦਾ ਰਸ, ਉਸ ਨੂੰ ਦੋਨਾਂ ਨੂੰ ਹਲਕਾ ਗਰਮ ਕਰ ਲਓ ਤੇ ਇਸ ਵਿੱਚ ਸ਼ਹਿਦ ਮਿਲਾ ਲਓ ਤੇ ਇਹਨਾਂ ਤਿੰਨਾਂ ਨੂੰ ਮਿਲਾ ਕੇ ਇਸ ਦੀ ਡੋਜ਼ ਵੀ ਦੋਸਤੋ 1 ਚਮਚ ਬਣਨੀ ਚਾਹੀਦੀ ਆ। ਮਤਲਬ ਕਿ ਤੁਲਸੀ ਦਾ ਰਸ, ਅਦਰਕ ਦਾ ਰਸ ਤੇ ਸ਼ਹਿਦ, ਇਹਨਾਂ ਨੂੰ ਤਿੰਨਾਂ ਨੂੰ ਮਿਲਾ ਕੇ ਸਾਡੇ ਕੋਲ ਜਦੋਂ 1 ਚਮਚ ਬਣ ਜੇ ਤਾਂ ਇਸ ਨੂੰ ਤੁਸੀਂ ਉਸੇ ਤਰ੍ਹਾਂ ਹੀ ਸਵੇਰ ਨਿਰਣੇ ਕਾਲਜੇ, ਦੁਪਹਿਰੇ ਤੇ ਰਾਤ ਨੂੰ ਲੈ ਸਕਦੇ ਹੋ। ਪਰ ਇੱਥੇ ਵੀ ਤੁਸੀਂ ਧਿਆਨ ਰੱਖਣਾ ਕਿ ਸ਼ਹਿਦ ਨੂੰ ਬਿਲਕੁਲ ਗਰਮ ਨਹੀਂ ਕਰਨਾ, ਸਿਰਫ ਤੁਸੀਂ ਤੁਲਸੀ ਦਾ ਰਸ ਤੇ ਅਦਰਕ ਦੇ ਰਸ ਨੂੰ ਹੀ ਗਰਮ ਕਰਨਾ। ਦੋਸਤੋ ਸਰਦੀ ਜ਼ੁਕਾਮ ਤੇ ਖੰਘ ਦਾ ਚੌਥਾ ਇਲਾਜ ਆ ਹਲਦੀ। 1 ਗਲਾਸ ਦੁੱਧ ਵਿੱਚ 1 ਚਮਚ ਦਾ ਚੌਥਾ ਹਿੱਸਾ ਹਲਦੀ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਉਬਾਲ ਲਓ ਤੇ ਉਬਾਲਣ ਤੋਂ ਬਾਅਦ ਉਸ ਵਿੱਚ ਬਿਨਾਂ ਖੰਡ ਪਾਏ ਉਸੇ ਤਰ੍ਹਾਂ ਹੀ ਪੀ ਲਓ ਗਰਮ-ਗਰਮ। ਤਾਂ ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਸਰਦੀ ਜ਼ੁਕਾਮ ਤੇ ਖੰਘ ਤੋਂ ਆਰਾਮ ਮਿਲੂਗਾ, ਤੁਸੀਂ ਬਹੁਤ ਜਲਦੀ ਠੀਕ ਹੋ ਜਾਓਗੇ। ਇਸ ਤੋਂ ਬਿਨਾਂ ਦੋਸਤੋ ਜੇਕਰ ਤੁਹਾਡੀ ਕਦੇ ਆਵਾਜ਼ ਬੈਠ ਜਾਵੇ ਜਾਂ ਕਦੇ ਤੁਹਾਡਾ ਗਲ ਦਰਦ ਕਰਨ ਲੱਗ ਜਾਵੇ ਤਾਂ ਉਸ ਦਾ ਇਲਾਜ ਵੀ ਬਹੁਤ ਜ਼ਿਆਦਾ ਆਸਾਨ ਆ। ਤੁਸੀਂ ਕੀ ਕਰਨਾ ਕਿ 1 ਗਲਾਸ ਦੁੱਧ ਵਿੱਚ 1 ਚਮਚ ਦਾ ਚੌਥਾ ਹਿੱਸਾ ਹਲਦੀ ਉਸ ਵਿੱਚ ਮਿਲਾ ਕੇ ਤੇ 1 ਚਮਚ ਦੇਸੀ ਗਾਂ ਦਾ ਘਿਓ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਉਬਾਲ ਲਓ ਤੇ ਉਸ ਨੂੰ ਸਿਪ ਕਰਕੇ ਪੀ ਲਓ। ਇਸ ਨਾਲ ਤੁਹਾਡੀ ਆਵਾਜ਼ ਵੀ ਠੀਕ ਹੋ ਜਾਊਗੀ। ਜੇਕਰ ਤੁਹਾਡਾ ਗਲ ਦਰਦ ਕਰਦਾ ਤਾਂ ਉਹ ਵੀ ਬਿਲਕੁਲ ਠੀਕ ਹੋ ਜਾਊਗਾ। ਸੋ ਦੋਸਤੋ ਇਹ ਨੇ ਸਰਦੀ ਜ਼ੁਕਾਮ ਤੇ ਖੰਘ ਦੇ 5 ਘਰੇਲੂ ਇਲਾਜ, ਜਿਨ੍ਹਾਂ ਵਿੱਚੋਂ ਤੁਸੀਂ ਕਿਸੇ ਵੀ ਇੱਕ ਨੂੰ ਚੁਣ ਸਕਦੇ ਹੋ ਜੋ ਤੁਹਾਨੂੰ ਸਭ ਤੋਂ ਸੌਖਾ ਲੱਗਦਾ। ਤੇ ਦੋਸਤੋ ਤੁਸੀਂ ਦੇਖੋਗੇ ਕਿ ਸਰਦੀ ਜ਼ੁਕਾਮ ਤੇ ਖੰਘ ਤੋਂ ਤੁਸੀਂ ਬਹੁਤ ਜਲਦੀ ਠੀਕ ਹੋ ਜਾਓਗੇ। ਸੋ ਦੋਸਤੋ ਇਸ ਵੀਡੀਓ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਜੇਕਰ ਤੁਹਾਡੀ ਕੋਈ ਫਰਮਾਇਸ਼ ਹੈ ਤੁਸੀਂ ਮੈਨੂੰ ਉਹ ਵੀ ਕਮੈਂਟ ਰਾਹੀਂ ਦੱਸ ਸਕਦੇ ਹੋ। ਇਸ ਤੋਂ ਬਿਨਾਂ ਦੋਸਤੋ ਜੇਕਰ ਤੁਹਾਡਾ ਕੋਈ ਸਵਾਲ ਆ ਜਾਂ ਸੁਝਾਅ ਆ
ਤਾਂ ਤੁਸੀਂ ਮੈਨੂੰ ਆਪਣਾ ਫੇਸਬੁੱਕ ਪੇਜ ਬਣਿਆ ਬੋਲੀ ਹੌਲੀ ਬਾਬਾ ਦੇ ਨਾਮ ਦਾ, ਉਹਨੂੰ ਲਾਈਕ ਕਰਕੇ ਭੇਜ ਸਕਦੇ ਹੋ ਤੇ ਮੈਂ ਤੁਹਾਡਾ ਜਲਦੀ ਤੋਂ ਜਲਦੀ ਰਿਪਲਾਈ ਕਰਨ ਦੀ ਕੋਸ਼ਿਸ਼ ਕਰੂੰਗਾ। ਸੋ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਜ਼ਰੂਰ ਫਰਮਾਇਸ਼ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ ਬੋਲੀ ਹੌਲੀ ਬਾਬਾ ਅਜੇ ਤੱਕ ਵੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਸੋ ਜੀ, ਇੰਨੇ ਸ਼ਬਦਾਂ ਨਾਲ ਲੈਣੇ ਇਜਾਜ਼ਤ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।